Alright, so if you're planning to move to Canada as an international student, as a foreign worker or as a PR, then this video is for you, my friend, क्योंकि आज की इस वीडियो में ਅਸੀਂ ਗੱਲ ਕਰਾਂਗੇ कि why you should choose Nova Scotia over any other province and what Nova Scotia has to offer for you. And ਆਪਾਂ ਮੇਰੇ ਜਿਹੜੇ ਪੁਆਇੰਟਸ ਸੀ ਪੂਰੀ ਲਿਸਟ ਆਪਾਂ ਜੋ ਗੋ ਥਰੂ ਕਰਾਂਗੇ ਐਂਡ ਆਪਾਂ ਦੇਖਾਂਗੇ ਕਿ Nova Scotia ਵਿੱਚ ਕਿਹੜੀ ਚੀਜ਼ ਵਧੀਆ over any other province, ਤਾਂ ਕਿ ਅਗਰ ਤੁਸੀਂ ਕਨਫਿਊਜ਼ਡ ਹੋ ਕਿ ਕਿੱਥੇ ਜਾਣਾ ਚਾਹੀਦਾ ਅਤੇ ਕਿੱਥੇ ਨਹੀਂ ਤਾਂ ਤੁਹਾਨੂੰ ਜਿਹੜੇ ਡਿਸੀਜਨ ਲੈਣ ਵਿੱਚ ਹੈਲਪ ਮਿਲੇ. ਸੋ ਵਿਦਆਊਟ ਵੇਸਟਿੰਗ ਮਚ ਟਾਈਮ ਲੈਟਸ ਸਟਾਰਟ ਦ ਵੀਡੀਓ. So I will begin this video by talking about the province itself, like any other province, ਜਿੱਦਾਂ ਕਿ ਬ੍ਰਿਟਿਸ਼ ਕੋਲੰਬੀਆ ਐਂਡ ontario, ਜਿਹਦੇ ਬਾਰੇ ਕਿ ਤੁਸੀਂ I'm sure ਸੁਣਿਆ ਹੋਣਾ. ਉੱਦਾਂ ਹੀ ਨੋਵਾ ਸਕੋਸ਼ੀਆ ਵੀ ਕੈਨੇਡਾ ਦਾ ਇੱਕ ਪ੍ਰੋਵਿੰਸ ਆ, ਬਟ ਇਟ ਇਜ਼ ਰਿਲੇਟਿਵਲੀ ਵੈਰੀ ਸਮਾਲ ਐਜ਼ ਕੰਪੇਅਰ ਟੂ ontario, ਕਿਉਂਕਿ ontario ਜਿਹੜੀ ਪਾਪੂਲੇਸ਼ਨ ਟੋਰੰਟੋ ਸ਼ਹਿਰ ਦੀ ਪਾਪੂਲੇਸ਼ਨ ਹੈਗੀ 3 ਮਿਲੀਅਨ, ਬਟ ਅਗਰ ਆਪਾਂ ਨੋਵਾ ਸਕੋਸ਼ੀਆ ਦੀ ਗੱਲ ਕਰੀਏ ਐਜ਼ ਅ ਪ੍ਰੋਵਿੰਸ, ਇਹਦੀ ਜਿਹੜੀ ਪਾਪੂਲੇਸ਼ਨ ਹੈਗੀ ਜਸਟ 1 ਮਿਲੀਅਨ. ਸੋ ਇਹ ਕਾਫੀ ਜ਼ਿਆਦਾ ਸਮਾਲ ਪ੍ਰੋਵਿੰਸ ਐਂਡ ਇਟ ਇਜ਼ ਐਨ ਅਟਲਾਂਟਿਕ ਪ੍ਰੋਵਿੰਸ. ਅਤੇ ਐਟਲਾਂਟਿਕ ਓਸ਼ਨ ਦੇ ਬਿਲਕੁਲ ਨਾਲ, ਅਗਰ ਤੁਸੀਂ ਗੂਗਲ ਮੈਪ 'ਤੇ ਚੈੱਕ ਕਰੋਗੇ ਅਤੇ ਓਸ਼ਨ ਦੇ ਇੱਕਦਮ ਨਾਲ ਲੱਗਦੀ ਐਂਡ ਉਹਦੇ ਕਰਕੇ ਇੱਥੇ ਜਿਹੜਾ ਮੌਸਮ ਆ ਉਹ ਕਾਫੀ ਵਧੀਆ ਜਿਹਾ ਰਹਿੰਦਾ ਆ, ਜੋ ਕਿ ਮੈਂ ਕਹਿਣਾ ਚਾਹੂੰਗਾ. ਬਾਕੀ ਆਪਾਂ ਅੱਗੇ ਪੁਆਇੰਟ ਆਊਗਾ ਵੈਦਰ ਵਾਲਾ ਤਾਂ ਉਹਦੇ ਬਾਰੇ ਵੀ ਗੱਲ ਕਰਾਂਗੇ. ਅਤੇ ਐਜ਼ ਅ ਪ੍ਰੋਵਿੰਸ ਇਟ ਇਜ਼ ਵੈਰੀ ਨਾਈਸ ਐਂਡ ਸਮਾਲ, ਤੁਹਾਨੂੰ ਟਾਊਨ ਟਾਈਪ ਦੀ ਵਾਈਬਸ ਆਉਣਗੀਆਂ. ਬਾਕੀ ਹੁਣ ਆਪਾਂ ਅੱਗੇ ਚੱਲਦੇ ਹਾਂ ਵੀਡੀਓ ਦੇ ਵਿੱਚ ਐਂਡ ਹੋਰ ਪੁਆਇੰਟਸ ਬਾਰੇ ਗੱਲ ਕਰਦੇ ਹਾਂ. ਸੋ ਨਾਓ ਮੂਵਿੰਗ ਟੂ ਆਵਰ ਫਸਟ ਪੁਆਇੰਟ ਜਿਹੜਾ ਕਿ ਹੈਗਾ ਵੈਦਰ. ਹੁਣ ਵੈਦਰ ਦੀ ਗੱਲ ਕੀਤੀ ਜਾਵੇ ਤਾਂ ਨੋਵਾ ਸਕੋਸ਼ੀਆ ਦਾ ਵੈਦਰ ਮੈਂ ਪਰਸਨਲੀ ਕਾਫੀ ਟਾਈਮ ਤੋਂ ਮੋਨੀਟਰ ਕਰਦਾ ਰਿਹਾ, ਆਲਮੋਸਟ ਐਵਰੀ ਡੇ, ਕਿਉਂਕਿ ਮੇਰਾ ਇੱਕ ਕਾਫੀ ਚੰਗਾ ਦੋਸਤ ਸੀਗਾ ਨੋਵਾ ਸਕੋਸ਼ੀਆ. ਜਦੋਂ ਦਾ ਮੂਵ ਹੋਇਆ ਪਤਾ ਨਹੀਂ ਕਿਉਂ ਮੇਰਾ ਦਿਲ ਕਰਦਾ ਮੈਂ ਉਹ ਚੈੱਕ ਕਰਾਂ ਐਂਡ ਦੇਖਾਂ ਕਿ ਬਈ ਉਹ ਕਿਹੜੇ ਵੈਦਰ ਦੇ ਹਾਲਾਤਾਂ ਵਿੱਚੋਂ ਲੰਘਦਾ ਪਿਆ, ਐਂਡ ਮੈਂ ਆਲਮੋਸਟ ਐਵਰੀ ਡੇ ਚੈੱਕ ਕਰਦਾ ਹਾਂ. ਬਾਕੀ ਉਹਦੇ ਤੋਂ ਵੀ ਜੋ ਮੈਂ ਸੁਣਿਆ ਉਸ ਹਿਸਾਬ ਨਾਲ ਬਈ ਹੈਲੀਫੈਕਸ ਜਿਹੜਾ ਕਿ ਉੱਥੇ ਦੀ ਕੈਪੀਟਲ ਸਿਟੀ ਆ ਨੋਵਾ ਸਕੋਸ਼ੀਆ ਦੀ. ਸੋ ਨੋਵਾ ਸਕੋਸ਼ੀਆ ਜਿਹੜਾ ਵੈਦਰ ਆ ਉਹ ਕਾਫੀ ਵਧੀਆ ਵਾ. ਬੇਸਿਕਲੀ ਮੇਰਾ ਯਾਰ ਦੋਸਤ ਹੈਲੀਫੈਕਸ ਗਿਆ ਕਿਉਂਕਿ ਉਹ ਕੈਪੀਟਲ ਸਿਟੀ ਐਂਡ ਕਾਫੀ ਵੱਡੀ ਸਿਟੀ ਆ. ਬੇਸਿਕਲੀ ਆਈ ਥਿੰਕ ਦ ਬਿਗੇਸਟ ਸਿਟੀ ਇਨ ਦਾ ਨੋਵਾ ਸਕੋਸ਼ੀਆ ਪ੍ਰੋਵਿੰਸ. ਠੀਕ ਹੈ ਜੀ, ਜੋ ਵੀ ਰੌਣਕ ਮੇਲਾ ਅਗਰ ਹੈਗਾ ਕੁਝ ਥੋੜ੍ਹਾ ਬਹੁਤ ਤਾਂ ਸਾਰਾ ਉੱਥੇ ਹੀ ਆ. ਸੋ ਅਗਰ ਤੁਸੀਂ ਪਲਾਨ ਕਰੋਗੇ ਤਾਂ ਮੋਸਟ ਪ੍ਰੋਬਲੀ ਤੁਸੀਂ ਉੱਥੇ ਜਾਓਗੇ. ਸੋ ਆਲ ਟਾਕ ਅਬਾਊਟ ਹੈਲੀਫੈਕਸ. ਉੱਥੇ ਦਾ ਵੈਦਰ ਕਾਫੀ ਨਾਈਸ ਆ ਐਂਡ ਟੋਰੰਟੋ ਜਿੰਨੀ ਠੰਡ ਵੀ ਨਹੀਂ ਪੈਂਦੀ ਆ, ਬਟ ਟੋਰੰਟੋ ਜਿੰਨੀ ਗਰਮੀ ਵੀ ਨਹੀਂ ਪੈਂਦੀ ਆ. ਸੋ ਪੂਰੀ ਥਰੂ ਆਊਟ ਦਾ ਸਮਰਸ ਉਹਦਾ ਜਿਹੜਾ ਵੈਦਰ ਰਹਿੰਦਾ ਉਹੀ 20-25 ਡਿਗਰੀ ਸੈਲਸੀਅਸ ਦੇ ਆਸ ਪਾਸ ਰਹਿੰਦਾ ਐਂਡ ਡਿਊਰਿੰਗ ਵਿੰਟਰਸ -5-6 ਤੋਂ ਜ਼ਿਆਦਾ ਨਹੀਂ ਜਾਂਦਾ. ਬਟ ਸੋ ਫਾਰ ਇਸ ਸਾਲ ਜੋ ਮੈਂ ਮੋਨੀਟਰ ਕਰਦਾ ਆ ਰਿਹਾ ਹਾਲੇ ਤਾਂ ਉਹਨਾਂ ਵੀ ਨਹੀਂ ਪੁੱਜਿਆ -5 ਦੇ ਆਸ ਪਾਸ. ਅਤੇ ਸਨੋ ਵਗੈਰਾ ਵੀ ਇੰਨੀ ਜ਼ਿਆਦਾ ਨਹੀਂ ਪੈਂਦੀ ਬਿਕੋਜ਼ ਇਟਸ ਨੈਕਸਟ ਟੂ ਓਸ਼ਨ. ਜਦੋਂ ਸਨੋ ਪੈਂਦੀ ਆ ਤਾਂ ਉਹ ਬੜੀ ਛੇਤੀ ਰਿਮੂਵ ਹੋ ਜਾਂਦੀ ਹੈ. ਇੱਦਾਂ ਨਹੀਂ ਕਿ ਇੱਕ ਵਾਰੀ ਪਈ ਹੈ ਤਾਂ ਹੁਣ 10-10 ਦਿਨ ਤੱਕ ਬਰਫਾਂ ਦੇ ਢੇਰੀ ਲੱਗੇ ਰਹਿਣੇ ਆ. ਦੈਟ ਇਜ਼ ਨੋਟ ਹਾਊ ਨੋਵਾ ਸਕੋਸ਼ੀਆ ਇਜ਼. ਸੋ ਵੈਦਰ ਦੇ ਮਾਮਲੇ 'ਚ ਤਾਂ ਬਈ ਕਾਫੀ ਨਾਈਸ ਆ ਐਂਡ ਅਗਰ ਤੁਹਾਡੇ ਕੋਲ ਗੱਡੀ ਨਹੀਂ ਵੀ ਹੈਗੀ ਤਾਂ ਵੀ ਤੁਸੀਂ ਬੜੇ ਆਰਾਮ ਨਾਲ ਸਰਵਾਈਵ ਕਰ ਲਓਗੇ. ਇੰਨੀ ਕੋਈ ਮਤਲਬ ਹਾਰਸ਼ ਠੰਡ ਨਹੀਂ ਪੈਂਦੀ. ਜਿੱਦਾਂ ਅਲਬਰਟਾ ਦੀ ਮੈਂ ਗੱਲ ਕੀਤੀ ਸੀ ਪਿਛਲੀ ਵੀਡੀਓ ਦੇ ਵਿੱਚ, ਅਲਬਰਟਾ ਕਾਫੀ ਹਾਰਸ਼ ਠੰਡ ਹੁੰਦੀ ਆ, ਬਟ ਹੈਲੀਫੈਕਸ ਦੇ ਵਿੱਚ ਬਹੁਤ ਨਾਈਸ ਆ. ਸੋ ਵੈਦਰ ਦੇ ਬਾਰੇ ਤੁਹਾਨੂੰ ਸੋਚਣ ਦੀ ਲੋੜ ਨਹੀਂ ਅਗਰ ਤੁਸੀਂ ਉੱਥੇ ਮੂਵ ਹੋਣ ਦਾ ਸੋਚ ਰਹੇ ਹੋ. ਨਾਓ ਟਾਕਿੰਗ ਅਬਾਊਟ ਲਿਵਿੰਗ ਐਕਸਪੈਂਸਿਸ ਜਾਂ ਫਿਰ ਕਾਸਟ ਆਫ ਲਿਵਿੰਗ ਇਨ ਨੋਵਾ ਸਕੋਸ਼ੀਆ ਕਾਫੀ ਇੰਟਰਸਟਿੰਗ ਪੁਆਇੰਟ ਆ, ਕਿਉਂਕਿ ਇੱਥੇ ਜਿਹੜੀ ਰੈਂਟਲ ਪ੍ਰੋਪਰਟੀਜ਼ ਆ ਬੇਸਿਕਲੀ ਜਿੱਥੇ ਤੁਸੀਂ ਜਾ ਕੇ ਰਹੋਗੇ ਹੈ ਨਾ, ਮਕਾਨ ਛੱਤ ਤਾਂ ਬੰਦੇ ਨੂੰ ਚਾਹੀਦੀ ਹੁੰਦੀ ਆ, ਐਵਰੀਬਡੀ ਨੀਡਸ ਇਟ. ਸੋ ਜਿਹੜੀ ਰੈਂਟਲ ਪ੍ਰੋਪਰਟੀਜ਼ ਆ ਇੱਥੇ ਇੰਨੀਆਂ ਜ਼ਿਆਦਾ ਮਹਿੰਗੀਆਂ ਨਹੀਂ ਹੈ ਜਿੱਦਾਂ ਟੋਰੰਟੋ ਬਰੈਂਪਟਨ ਵਗੈਰਾ ਦੇ ਵਿੱਚ ਆ, ਬਟ ਇੰਨੀ ਜ਼ਿਆਦਾ ਸਸਤੀ ਵੀ ਨਹੀਂ ਹੈ ਜਿੱਦਾਂ ਐਡਮਿੰਟਨ ਕੈਲਗਰੀ ਦੇ ਵਿੱਚ ਆ. ਸੋ ਕੈਨੇਡਾ ਵਿੱਚ ਵਿਚਾਲੇ ਜੀ ਆ ਜਾਂਦੀ ਆ ਐਂਡ ਪ੍ਰਾਈਸ ਰੇਂਜ ਦੀ ਗੱਲ ਕਰਾਂ ਰਫਲੀ ਜਿਹੜੀ ਮੈਂ ਰਿਸਰਚ ਕਰੀ ਸੀ ਉਹਦੇ ਬੇਸਿਸ 'ਤੇ ਤੁਹਾਨੂੰ ਅਰਾਊਂਡ $1,000 to $1,200 'ਚ 1 ਬੈਡਰੂਮ ਅਪਾਰਟਮੈਂਟ ਮਿਲਦਾ. ਬਟ ਅਗਰ ਤੁਸੀਂ ਟੋਰੰਟੋ ਆਓਗੇ ਤੁਹਾਨੂੰ $1,500 to $1,700 ਦੇ ਵਿੱਚ ਮਿਲਦਾ. ਬਟ ਹਾਈ ਤੁਸੀਂ ਅਲਬਰਟਾ ਜਾਓਗੇ ਕੈਲਗਰੀ ਵਗੈਰਾ ਤੁਹਾਨੂੰ $800 to $1,000 ਦੇ ਵਿੱਚ ਮਿਲਦਾ ਵਨ ਬੈਡਰੂਮ ਅਪਾਰਟਮੈਂਟ. ਠੀਕ ਹੈ, ਸੋ ਇਹ ਕੈਨੇਡਾ ਵਿੱਚ ਵਿਚਾਲੇ ਜੀ ਆ ਜਾਂਦੀ ਹੈ. ਅਤੇ ਜਿਹੜੀ ਰੈਂਟਲ ਪ੍ਰੋਪਰਟੀਜ਼ ਦੇ ਪ੍ਰਾਈਸਿਸ ਆ. ਇੰਸ਼ੋਰੈਂਸ ਦੀ ਗੱਲ ਕਰ ਲਈਏ ਭਾਵੇਂ ਉਹ ਹੋਮ ਜਾਂ ਫਿਰ ਆਟੋ ਇੰਸ਼ੋਰੈਂਸ, ਉਹ ਇੱਥੇ ਤੁਹਾਨੂੰ ਕਾਫੀ ਸਸਤੀ ਮਿਲ ਜਾਂਦੀ ਐਜ਼ ਕੰਪੇਅਰ ਟੂ ਦਿਸ ਬਿਗ ਪ੍ਰੋਵਿੰਸਿਸ. ਬੇਸਿਕਲੀ ਅਗਰ ਨੋਵਾ ਸਕੋਸ਼ੀਆ ਦੀ ਇੰਸ਼ੋਰੈਂਸ ਰੇਟਸ ਕੰਪੇਅਰ ਕਰੀਏ ਆਪਾਂ ਬਾਕੀ ਪ੍ਰੋਵਿੰਸਿਸ ਦੇ ਨਾਲ, ਸੋ ਮੋਸਟ ਲਾਈਕਲੀ ਇਹ ਤੁਹਾਨੂੰ ਕਾਫੀ ਸਸਤੇ ਵਿੱਚ ਮਿਲੇਗੀ ਐਜ਼ ਕੰਪੇਅਰ ਟੂ ਐਨੀ ਪ੍ਰੋਵਿੰਸ ਇਨ ਕੈਨੇਡਾ. ਸੋ ਤੁਹਾਨੂੰ ਕਾਫੀ ਜ਼ਿਆਦਾ ਸਸਤੇ ਵਿੱਚ ਇੱਥੇ ਮਿਲ ਜਾਂਦੇ ਇੰਸ਼ੋਰੈਂਸਿਸ. ਠੀਕ ਹੈ ਜੀ, ਰੈਂਟਲ ਪ੍ਰੋਪਰਟੀ ਹੈ ਜਾਂ ਫਿਰ ਤੁਹਾਡੀ ਗੱਡੀ ਆ, ਕਿਉਂਕਿ ਇੱਕ ਤਾਂ ਇੱਥੇ ਇੰਨੀ ਪਾਪੂਲੇਸ਼ਨ ਹੈ ਨਹੀਂ ਕਿ ਜਸਟ 1 ਮਿਲੀਅਨ ਪਾਪੂਲੇਸ਼ਨ ਇਨ ਇੰਟਾਇਰ ਪ੍ਰੋਵਿੰਸ. ਦੂਜੀ ਗੱਲ ਜਿਹੜੀ ਪਾਪੂਲੇਸ਼ਨ ਆ ਇੰਨੀ ਜ਼ਿਆਦਾ ਯੰਗ ਪਾਪੂਲੇਸ਼ਨ ਨਹੀਂ ਹੈ, ਇੰਨੀ ਜ਼ਿਆਦਾ ਫੈਂਸੀ ਗੱਡੀਆਂ ਨਹੀਂ ਰੱਖੀਆਂ ਜਿੱਦਾਂ ਕਿ ਤੁਹਾਨੂੰ ਇੱਥੇ ਬਰੈਂਪਟਨ ਦੀਆਂ ਸੜਕਾਂ 'ਤੇ ਮਿਲ ਜਾਂਦੀ ਵੀ ਹਰ ਕਿਸੇ ਕੋਲ ਮਸਟੈਂਗ, ਹਰ ਕਿਸੇ ਕੋਲ ਚੈਲੰਜਰ ਆ. ਇੱਦਾਂ ਦਾ ਸਿਨੈਰੀਓ ਨਹੀਂ ਹੈ ਇੱਥੇ. ਸੋ ਇੱਥੇ ਤੁਹਾਨੂੰ ਇੰਸ਼ੋਰੈਂਸ ਰੇਟਸ ਵਗੈਰਾ 'ਤੇ ਗੱਲ ਕਰੀਏ ਤਾਂ ਤੁਹਾਨੂੰ ਕਾਫੀ ਰਿਲੀਫ ਮਿਲੇਗਾ. ਤੁਸੀਂ ਇੱਥੇ ਹਰ ਮਹੀਨੇ $500-600 ਇੰਸ਼ੋਰੈਂਸ ਦੇ ਨਾਮ 'ਤੇ ਨਹੀਂ ਪੇ ਕਰ ਰਹੇ ਹੋਗੇ, ਜਿਹੜਾ ਕਿ ਸੀਨ ਹੁੰਦਾ GTA ਦੇ ਵਿੱਚ ਯਾਨੀ ਗ੍ਰੇਟਰ ਟੋਰੰਟੋ ਏਰੀਆ ਦੇ ਵਿੱਚ. ਐਂਡ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਲਿਵਿੰਗ ਕਾਸਟ ਦਾ ਹੀ ਪਾਰਟ ਆ, ਉਹ ਹੈਗਾ ਤੁਹਾਡੀ ਮੰਥਲੀ ਗਰੋਸਰੀ ਵਗੈਰਾ. ਸੋ ਗਰੋਸਰੀ ਵਗੈਰਾ ਤੁਹਾਨੂੰ ਇੰਨਾ ਵੱਡਾ ਫਰਕ ਨਹੀਂ ਮਿਲਦਾ, ਇੰਨਾ ਕੁਝ ਸਸਤਾ ਨਹੀਂ ਹੈ, ਕਿਉਂਕਿ ਇੱਥੇ ਜਿਹੜੀਆਂ ਐਟ ਦ ਐਂਡ ਆਫ ਦ ਡੇ ਜਿਹੜੀ ਤੁਸੀਂ ਆਈਟਮਸ ਬਾਏ ਕਰਕੇ ਲੈ ਕੇ ਆਓਗੇ ਫੂਡ, ਉਹਦੀ ਕਾਸਟ ਕਾਇੰਡਾ ਸੇਮ ਆ, ਬਟ ਜਿਹੜਾ ਉੱਤੇ ਟੈਕਸ ਲੱਗਦਾ ਉਹ ਥੋੜ੍ਹਾ ਜ਼ਿਆਦਾ, ਉਹ ਮੈਂ ਅਗਲੇ ਪੁਆਇੰਟ ਦੇ ਵਿੱਚ ਕਵਰ ਕਰੂੰਗਾ. ਸੋ ਨਾਓ ਲੈਟਸ ਟਾਕ ਅਬਾਊਟ ਇਨਕਮ ਐਂਡ ਟੈਕਸਿਸ. ਐਂਡ ਇੱਥੇ ਮੈਂ ਇਨਕਮ ਤੋਂ ਮੇਰਾ ਮਤਲਬ ਹੈਗਾ ਜੀ ਮਿਨੀਮਮ ਵੇਜਿਸ. ਹੁਣ ਮਿਨੀਮਮ ਵੇਜਿਸ ਨੋਵਾ ਸਕੋਸ਼ੀਆ ਪ੍ਰੋਵਿੰਸ ਦੇ ਵਿੱਚ ਹੈਗੀਆਂ $13 ਐਨ ਆਵਰ. ਠੀਕ ਹੈ ਜੀ, $13 ਐਨ ਆਵਰ ਇਜ਼ ਕਾਇੰਡਾ ਓਕੇ. ਠੀਕ ਹੈ ਜੀ, ਬਹੁਤ ਜ਼ਿਆਦਾ ਵੀ ਨਹੀਂ ਹੈ ਬਹੁਤ ਜ਼ਿਆਦਾ ਘੱਟ ਵੀ ਨਹੀਂ ਹੈ, ਸੋ ਇਟ ਇਜ਼ ਫਾਈਨ.
ਬਟ ਇੱਕ ਟਾਈਮ 'ਤੇ ਯਾਨੀ ਕਿ ਥੋੜ੍ਹਾ ਟਾਈਮ ਪਹਿਲਾਂ ਹੀ ਇਹ $11 ਹੁੰਦੀ ਸੀ, ਸੋ ਹੁਣ $13 ਚੱਲਦੀ ਆ, ਵਿਚ ਇਜ਼ ਓਕੇ। ਸੋ ਆਪਣੇ ਨੂੰ ਇੰਨੀਆਂ ਤਾਂ ਹੋ ਗਈ ਜੀ ਸਾਡੀ ਮਿਨੀਮਮ ਵੇਜਿਸ, ਵੈਦਰ ਯੂ ਵਰਕ ਪਾਰਟ ਟਾਈਮ, ਫੁੱਲ ਟਾਈਮ ਜਾਂ ਸੀਜ਼ਨਲ, ਕੋਈ ਵੀ ਤੁਹਾਡੀ ਪੋਜੀਸ਼ਨ ਹੋਵੇ, ਕੋਈ ਵੀ ਜੋਬ ਹੋਵੇ, ਤੁਹਾਨੂੰ ਗਰੰਟਿਡ ਇੰਨੀ ਜਿਹੜੀ ਪੇ ਵਾ ਉਹ ਤਾਂ ਮਿਲੇਗੀ ਹੀ ਮਿਲੇਗੀ। ਐਂਡ ਉਸ ਤੋਂ ਬਾਅਦ ਜਿਹੜੀ ਤੁਹਾਡੀ ਹੁਣ ਇਨਕਮ ਟੈਕਸਿਸ ਆਏ ਨੇ, ਇਨਕਮ ਤੋਂ ਬਾਅਦ ਇਨਕਮ ਜਿਹੜਾ ਟੈਕਸ ਲੱਗਣਾ ਆ ਉਹ ਥੋੜ੍ਹਾ ਜਿਹਾ ਜ਼ਿਆਦਾ ਹੈ, ਕਿਉਂਕਿ ਇੱਥੇ ਥੋੜ੍ਹਾ ਹਿਸਾਬ ਕਿਤਾਬ ਅਲੱਗ ਆ। ਅਲਬਰਟਾ ਜਿਵੇਂ ਤੁਹਾਡੇ ਪਹਿਲੇ $1 ਲੱਖ ਕੁਛ ਤੱਕ ਤੁਹਾਨੂੰ 10% ਫਲੈਟ ਇਨਕਮ ਟੈਕਸ ਆ, ਇੱਥੇ ਇੱਦਾਂ ਨਹੀਂ ਹੈ। ਇੱਥੇ ਪਹਿਲੇ ਲੈਟਸ ਸੇ ਰਾਊਂਡ ਫਿਗਰ ਦੀ ਗੱਲ ਕਰ ਰਹੇ ਹਾਂ, ਲੈਟਸ ਸੇ ਫਸਟ $30,000 ਤੁਹਾਨੂੰ ਲੱਗੂਗਾ 8.8% ਇਨਕਮ ਟੈਕਸ। ਐਂਡ ਉਸ ਤੋਂ ਅਗਲੇ ਜਿਹੜੇ ਤੁਸੀਂ $30,000 ਕਮਾ ਰਹੇ ਹੋ ਉੱਤੇ ਲੱਗੂਗਾ 14% ਐਂਡ ਉਸ ਤੋਂ ਅਗਲੇ 30,000 ਤੁਹਾਡਾ ਲੱਗੂਗਾ 16 ਯਾਨੀ ਇਹ ਵੱਧਦਾ ਜਾਂਦਾ ਆ। ਬਟ ਇਹ ਜਿਹੜੀ ਵਾਧਾ ਵਾ ਇਹ ਬਹੁਤ ਛੇਤੀ ਵਾਧਾ ਹੈ। ਐਵਰੀ $30,000 ਤੇ ਜਿਹੜੀ ਤੁਹਾਡੀ ਵੱਧਦੀ ਜਾ ਰਹੀ ਇਨਕਮ ਟੈਕਸ ਇਹ ਬਹੁਤ ਜ਼ਿਆਦਾ ਆ। ਐਂਡ 16% ਤੇ ਤੁਸੀਂ $1 ਲੱਖ ਕਰਦੇ ਹੀ ਪੇ ਕਰਨ ਲੱਗ ਜਾਓਗੇ ਇਨਕਮ ਟੈਕਸ। ਯਾਨੀ $1 ਲੱਖ ਜਦੋਂ ਤੁਹਾਡੀ ਸੈਲਰੀ ਪੁੱਜੇਗੀ 1 ਸਾਲ ਦੀ, ਯੂ ਵਿਲ ਬੀ ਪੇਇੰਗ ਅ ਲੋਟ of income tax on that, and that is like little too much for me ਅਗਰ ਮੈਂ ਆਪਣੀ ਵੱਲੋਂ ਕਹਾਂ ਤੁਹਾਨੂੰ। ਅਤੇ ਹੁਣ ਆਪਾਂ ਗੱਲ ਕਰ ਲੈਂਦੇ ਜੀ ਸੇਲਸ ਟੈਕਸ ਦੀ। ਹੁਣ ਜਿੱਦਾਂ ਕਿ ਓਨਟਾਰੀਓ 'ਚ ਹੈਗਾ 13%, ਠੀਕ ਹੈ ਜੀ, GST HST। ਐਂਡ ਮੈਂ ਤੁਹਾਨੂੰ ਕਿਹਾ ਸੀਗਾ ਵੀ ਅਲਬਰਟਾ ਦੇ ਵਿੱਚ ਤਾਂ HST ਹੈ ਹੀ ਨਹੀਂ, ਸਿਰਫ GST ਆ ਜਿਹੜੇ ਕਿ 5% ਆ। ਅਤੇ ਇੱਥੇ ਨੋਵਾ ਸਕੋਸ਼ੀਆ ਦੇ ਵਿੱਚ ਹੈਗਾ ਸਰਪ੍ਰਾਈਜ਼ਿੰਗਲੀ 15%। ਹੁਣ 15% ਇਜ਼ ਅ ਲੋਟ। ਅਗਰ ਤੁਸੀਂ ਕੁਛ ਵੀ ਬਾਏ ਕਰਨ ਚਾਹੋਗੇ ਤੁਹਾਨੂੰ 15% ਟੈਕਸ ਲੱਗੇਗਾ। ਅਗਰ ਤੁਸੀਂ ਓਨਟਾਰੀਓ ਨਾਲ ਕੰਪੇਅਰ ਕਰੋ 13% ਤੋਂ 15% ਨਾਟ ਅ ਬਿਗ ਜੰਪ। ਬਟ ਅਗਰ ਤੁਸੀਂ ਹਾਲੇ ਇੰਡੀਆ 'ਚ ਹੀ ਹੋ ਜਾਂ ਫਿਰ ਤੁਸੀਂ ਹਾਲੇ ਕੰਸੀਡਰ ਹੀ ਕਰ ਰਹੇ ਹੋ ਬਈ ਮੈਂ ਕਿੱਥੇ ਜਾਵਾਂ, ਕਿਹੜੀ ਪ੍ਰੋਵਿੰਸ ਸਿਲੈਕਟ ਕਰਾਂ, ਦੈਨ ਤੁਸੀਂ ਕੰਪੇਅਰ ਕਰਨ ਦੇ ਵਿੱਚ ਤਾਂ ਅਲਬਰਟਾ ਨੂੰ ਵੀ ਕੰਪੇਅਰ ਕਰੋਗੇ, ਰਾਈਟ। ਸੋ ਅਲਬਰਟਾ ਦੇ ਮੁਕਾਬਲੇ 5% to 13% ਇਜ਼ ਅ ਵੈਰੀ 5% to 15% ਇਜ਼ ਅ ਵੈਰੀ ਬਿਗ ਜੰਪ। ਸੋ ਇਟ ਇਜ਼ ਲਾਈਕ ਅ ਡਾਊਨ ਸਾਈਡ ਕਿ ਇੱਥੇ ਇਨਕਮ ਟੈਕਸ ਵੀ ਜ਼ਿਆਦਾ ਐਂਡ ਸੇਲਸ ਟੈਕਸ ਵੀ ਜ਼ਿਆਦਾ, ਕਿਉਂਕਿ ਪ੍ਰੋਵਿੰਸ ਇੱਥੇ ਆਪਣਾ ਚਾਰਜ ਕਰਦੀ ਆ ਐਂਡ ਫੈਡਰਲ ਜਿਹੜੀ ਗਵਰਨਮੈਂਟ ਆ ਕੈਨੇਡਾ ਉਹ ਆਪਣਾ ਚਾਰਜ ਕਰਦੀ ਆ, ਜੋ ਕਿ ਸੇਮ ਕੇਸ ਅਲਬਰਟਾ ਦੇ ਵਿੱਚ ਨਹੀਂ ਹੈਗਾ। ਸੋ ਇੱਥੇ ਜਿਹੜਾ ਤੁਹਾਨੂੰ ਇਨਕਮ ਟੈਕਸ ਆ ਐਂਡ ਜਿਹੜਾ GST HST ਵਗੈਰਾ ਸੇਲਸ ਟੈਕਸ ਆ ਇਹ ਤੁਹਾਨੂੰ ਜ਼ਿਆਦਾ ਪੈ ਜਾਂਦਾ ਵਾ ਇੱਥੇ। ਸੋ ਇਹ ਸਭ ਤਾਂ ਗੱਲਾਂ ਸੀਗੀਆਂ ਜੀ ਫਿਗਰਸ ਦੀਆਂ, ਨੰਬਰਸ ਦੀਆਂ। ਹੁਣ ਆਪਾਂ ਥੋੜ੍ਹੀ ਗੱਲ ਕਰ ਲੈਂਦੇ ਰਿਐਲਿਟੀ ਦੀ ਕਿ ਜੋਬ ਓਪਰਚੁਨਿਟੀਜ਼ ਜਾਂ ਫਿਰ ਜੋਬ ਮਾਰਕੀਟ ਨੋਵਾ ਸਕੋਸ਼ੀਆ ਪ੍ਰੋਵਿੰਸ ਦੇ ਵਿੱਚ ਕਿੱਦਾਂ ਦਾ ਹੈ। ਹੁਣ ਇੱਥੇ ਜਿਵੇਂ ਤੁਹਾਨੂੰ ਦੱਸਿਆ ਸੀਗਾ ਹੈਲੀਫੈਕਸ ਮੇਨ ਸ਼ਹਿਰ ਆ, ਸੋ ਜਿਹੜੀਆਂ ਮੋਸਟ ਆਫ ਦਾ ਜੋਬ ਓਪਰਚੁਨਿਟੀਜ਼ ਆ ਤੁਹਾਨੂੰ ਇਸੇ ਸ਼ਹਿਰ ਵਿੱਚ ਜਾਂ ਫਿਰ ਇਹਦੇ ਆਸ-ਪਾਸ ਮਿਲਣਗੀਆਂ। ਅਦਰ ਦੈਨ ਦੈਟ ਤੁਹਾਨੂੰ ਬਹੁਤ ਜ਼ਿਆਦਾ ਜੋਬ ਓਪਰਚੁਨਿਟੀਜ਼ ਨਹੀਂ ਮਿਲਦੀਆਂ। ਅਗਰ ਆਪਾਂ ਵੱਡੇ ਪ੍ਰੋਵਿੰਸ ਨਾਲ ਕੰਪੇਅਰ ਕਰੀਏ ਓਨਟਾਰੀਓ ਜਾਂ ਬ੍ਰਿਟਿਸ਼ ਕੋਲੰਬੀਆ ਤਾਂ ਨੋਵਾ ਸਕੋਸ਼ੀਆ ਜੋਬ ਓਪਰਚੁਨਿਟੀਜ਼ ਬਹੁਤ ਥੋੜ੍ਹੀਆਂ ਹੈ। ਬਟ ਅਗਰ ਈਵਨ ਆਪਾਂ ਕੰਪੇਅਰ ਕਰੀਏ ਅਲਬਰਟਾ ਨਾਲ, ਅਗਰ ਤੁਸੀਂ ਮੇਰੀ ਪਿਛਲੀ ਵੀਡੀਓ ਦੇਖੀ ਹੋਵੇ ਤੁਸੀਂ ਰਿਲੇਟ ਕਰ ਸਕੋਗੇ। ਸੋ ਅਗਰ ਆਪਾਂ ਅਲਬਰਟਾ ਨਾਲ ਕੰਪੇਅਰ ਕਰੀਏ ਤਾਂ ਵੀ ਇਹਦੀ ਜੋਬ ਓਪਰਚੁਨਿਟੀਜ਼ ਜਿਹੜੀਆਂ ਹੈਗੀਆਂ ਥੋੜ੍ਹੀਆਂ ਆ। ਇੱਥੇ ਬਹੁਤ ਇੰਡਸਟਰੀਜ਼ ਨਹੀਂ ਆ, ਬਹੁਤ ਸਾਰੇ ਬਿਜ਼ਨਸਿਸ ਨਹੀਂ ਆ, ਬਹੁਤ ਜ਼ਿਆਦਾ ਡਿਵੈਲਪਡ ਨਹੀਂ ਆ, ਮਤਲਬ ਡਿਵੈਲਪਡ ਹੈਗਾ ਆ ਬਟ ਇੰਨਾ ਜ਼ਿਆਦਾ ਨਹੀਂ ਹੈਗਾ ਆ ਜਿੱਦਾਂ ਆਪਾਂ ਗੱਲ ਕਰੀਏ ਬ੍ਰਿਟਿਸ਼ ਕੋਲੰਬੀਆ ਓਨਟਾਰੀਓ ਵਗੈਰਾ ਦੀ, ਵਿਚ ਇਜ਼ ਓਬਵੀਅਸ ਕਿਉਂਕਿ ਐਟਲਾਂਟਿਕ ਪ੍ਰੋਵਿੰਸ ਐਂਡ ਓਨਟਾਰੀਓ ਇਜ਼ ਓਨਟਾਰੀਓ, ਆਪਾਂ ਕੰਪੇਅਰ ਤਾਂ ਨਹੀਂ ਕਰ ਸਕਦੇ। ਬਟ ਯਾ ਜੋਬ ਮਾਰਕੀਟ ਬਹੁਤ ਜ਼ਿਆਦਾ ਛੋਟਾ ਹੈ। ਅਗਰ ਤੁਸੀਂ ਸੋਚੋ ਕਿ ਤੁਸੀਂ ਇੱਥੇ ਜਾ ਕੇ ਜੋਬ ਲੈਣੀ ਹੈ ਦੈਨ ਯੂ ਹੈਵ ਟੂ ਡੂ ਸਮ ਰਿਸਰਚ ਬਿਫੋਰ ਯੂ ਗੋ ਦੇਅਰ, ਕਿਉਂਕਿ ਉੱਥੇ ਜੋਬ ਓਪਰਚੁਨਿਟੀਜ਼ ਇੱਦਾਂ ਨਹੀਂ ਆ ਵੀ ਤੁਸੀਂ ਇੱਕ ਕੰਪਨੀ 'ਚ ਨਿਕਲਣ ਦੂਜੀ ਦੇ ਵਿੱਚ ਤੁਸੀਂ ਐਂਟਰ ਹੋ ਜਾਓਗੇ ਜਾਂ ਫਿਰ ਹਫ਼ਤਾ 10 ਦਿਨ ਲੱਗ ਕੇ ਤੁਸੀਂ ਜੋਬ ਲੈ ਹੀ ਲਓਗੇ। ਇਟ ਇਜ਼ ਗੋਇੰਗ ਟੂ ਟੇਕ ਯੂ ਸਮ ਟਾਈਮ ਟੂ ਗੈਟ ਦ ਜੋਬ, ਕਿਉਂਕਿ ਉੱਥੇ ਜੋਬ ਓਪਰਚੁਨਿਟੀਜ਼ ਹਰ ਹਫ਼ਤੇ ਹਰ ਦਿਨ ਨਵੀਆਂ ਨਹੀਂ ਨਿਕਲਦੀਆਂ ਹੈਗੀਆਂ। ਇਟ ਟੇਕ ਸਮ ਟਾਈਮ ਕਿਉਂਕਿ ਉੱਥੇ ਜ਼ਿਆਦਾ ਪਾਪੂਲੇਸ਼ਨ ਨਹੀਂ ਆ, ਜ਼ਿਆਦਾ ਲੋਕ ਨਹੀਂ ਆ, ਜ਼ਿਆਦਾ ਇੰਡਸਟਰੀਜ਼ ਨਹੀਂ ਆ, ਸੋ ਜ਼ਿਆਦਾ ਜੋਬ ਓਪਰਚੁਨਿਟੀਜ਼ ਵੀ ਨਹੀਂ ਆ। ਐਂਡ ਇਸ ਕਰਕੇ ਜੋਬ ਓਪਰਚੁਨਿਟੀਜ਼ ਇਜ਼ ਦੇਅਰ, ਲਾਈਕ ਜੋਬ ਓਪਰਚੁਨਿਟੀਜ਼ ਆਰ ਦੇਅਰ ਬਟ ਲਾਈਕ ਵੈਰੀ ਲਿਮਿਟਿਡ। ਨਾਓ ਮੂਵਿੰਗ ਫੋਰਵਰਡ ਟੂ ਮਾਈ ਲਾਸਟ ਪੁਆਇੰਟ ਜਿਹੜਾ ਕਿ ਹੈਗਾ PR ਓਪਰਚੁਨਿਟੀਜ਼। ਹੁਣ ਅਗਰ ਤੁਹਾਨੂੰ ਪਤਾ ਹੋਵੇ ਕਿ ਹਰ ਇੱਕ ਪ੍ਰੋਵਿੰਸ ਦੇ ਵਿੱਚ ਆਪਣੇ PNP ਪ੍ਰੋਗਰਾਮ ਹੁੰਦੇ, ਯਾਨੀ ਕਿ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ, ਮਤਲਬ ਕਿ ਅਗਰ ਤੁਹਾਡੇ ਫੈਡਰਲ ਲੈਵਲ ਯਾਨੀ ਕਿ ਐਕਸਪ੍ਰੈਸ ਐਂਟਰੀ ਜੇ ਤੁਸੀਂ ਕੈਨੇਡਾ ਦੀ PR ਅਪਲਾਈ ਕਰਦੇ ਹੋ, ਅਗਰ ਤੁਹਾਡੇ ਉੱਥੇ ਆਪਣੇ ਐਜੂਕੇਸ਼ਨ ਜਾਂ ਫਿਰ ਤੁਹਾਡੇ ਵਰਕ ਐਕਸਪੀਰੀਅੰਸ ਦੇ ਐਨਾਲਿਸਿਸ 'ਤੇ ਜਾਂ ਬੇਸਿਸ 'ਤੇ ਤੁਹਾਡੇ ਪੁਆਇੰਟਸ ਨਹੀਂ ਬਣ ਰਹੇ ਇਨਫ, ਦੈਨ ਓਬਵੀਅਸਲੀ ਯੂ ਹੈਵ ਟੂ ਅਪਲਾਈ ਫॉर ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਫਸਟ। ਸੋ ਜਿਹੜਾ ਨੋਵਾ ਸਕੋਸ਼ੀਆ ਦਾ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਕਾਫੀ ਜ਼ਿਆਦਾ ਫਲੈਕਸੀਬਲ ਆ। ਤੁਸੀਂ ਇੱਥੇ ਜਾਓਗੇ ਜਾਂ ਫਿਰ ਤੁਸੀਂ ਉੱਥੇ ਸਟੱਡੀ ਕਰ ਰਹੇ ਹੋ ਜਾਂ ਫਿਰ ਤੁਸੀਂ ਕਿਤੇ ਹੋਰ ਸਟੱਡੀ ਕਰਕੇ ਉੱਥੇ ਮੂਵ ਹੁੰਦੇ ਹੋ, ਅਤੇ ਉੱਥੇ ਜਿਹੜੇ PNP ਦੇ ਪ੍ਰੋਗਰਾਮ ਕਾਫੀ ਸਾਰੇ ਆ ਐਂਡ ਉਹ ਕਾਫੀ ਫਲੈਕਸੀਬਲ ਆ। ਸੋ ਨੋਵਾ ਸਕੋਸ਼ੀਆ ਤੁਹਾਨੂੰ ਖਾਲੀ ਹੱਥ ਨਹੀਂ ਮੋੜੇਗਾ ਅਗਰ ਤੁਸੀਂ PR ਓਪਰਚੁਨਿਟੀਜ਼ ਦੀ ਗੱਲ ਕਰੋ ਐਜ਼ ਕੰਪੇਅਰ ਟੂ ਅਦਰ ਪ੍ਰੋਵਿੰਸਿਸ। ਓਨਟਾਰੀਓ ਵਿੱਚ ਬਹੁਤ ਜ਼ਿਆਦਾ ਡਿਫੀਕਲਟ ਹੋ ਜਾਂਦੀ PNP ਲੈਣੀ ਕਿਉਂਕਿ ਬਹੁਤ ਜ਼ਿਆਦਾ ਕੰਪੀਟੀਸ਼ਨ ਆ। ਸੇਮ ਗੋਜ਼ ਫॉर ਬ੍ਰਿਟਿਸ਼ ਕੋਲੰਬੀਆ ਐਂਡ ਅਲਬਰਟਾ ਤਾਂ ਕਹਿੰਦਾ ਵੀ ਸਿਰਫ ਅਲਬਰਟਾ ਦੇ ਗ੍ਰੈਜੂਏਟਸ। ਸੋ ਅਗਰ ਤੁਸੀਂ ਅਲਬਰਟਾ ਦੇ ਗ੍ਰੈਜੂਏਟ ਹੋ ਦੈਨ ਇਟਸ ਫਾਈਨ ਫॉर ਦੇਅਰ, ਬਟ PNP ਇਨ ਨੋਵਾ ਸਕੋਸ਼ੀਆ ਕਹਿੰਦੇ ਵੀ ਕਿਤੇ ਵੀ ਤੁਸੀਂ ਪੜ੍ਹਾਈ ਕਰਕੇ ਆ ਜਾਓ ਅਤੇ ਤੁਹਾਡੇ ਲਈ ਸਟਰੀਮਸ ਹੈਗੀਆਂ ਵਾ। ਬਟ ਯੂ ਹੈਵ ਟੂ ਡੂ ਸਮ ਰਿਸਰਚ ਅਗਰ ਤੁਸੀਂ ਸਿਰਫ ਉਸੇ ਪ੍ਰਸਪੈਕਟਿਵ ਤੋਂ ਮੂਵ ਹੁੰਦਾ ਉੱਥੇ ਪਲਾਨ ਕਰਦੇ ਹੋ। ਅਤੇ ਹੁਣ ਆਪਾਂ ਗੱਲ ਕਰ ਲੈਂਦੇ ਜੀ ਮਾਈ ਥਾਟਸ ਕਿ ਮੇਰੇ ਕੀ ਵਿਚਾਰ ਨੇ ਨੋਵਾ ਸਕੋਸ਼ੀਆ ਪ੍ਰੋਵਿੰਸ ਦੇ ਬਾਰੇ ਕਿ ਉੱਥੇ ਸੈਟਲ ਹੋਣਾ, ਕੀ ਸਭ ਤੋਂ ਮਤਲਬ ਹਾਈਲਾਈਟ ਕੀ ਆ ਉੱਥੇ ਅਤੇ ਕਿਹੜੀ ਚੀਜ਼ ਜਿਹੜੀ ਮੈਨੂੰ ਉੱਥੇ ਜਾਣ ਤੋਂ ਰੋਕੇਗੀ। ਸੋ ਜੀ ਹਾਈਲਾਈਟ ਤਾਂ ਮੇਰੇ ਵੱਲੋਂ ਹੈਗਾ ਜੀ ਵੈਦਰ। ਪਹਿਲੀ ਗੱਲ ਵੈਦਰ ਬਹੁਤ ਨਾਈਸ ਆ
ਤੁਹਾਨੂੰ ਕੋਈ ਕੰਪਲੇਂਟ ਨਹੀਂ ਰਹੇਗੀ ਮੇਰੇ ਹਿਸਾਬ ਨਾਲ ਨੋਵਾ ਸਕੋਸ਼ੀਆ ਜੇ ਤੁਸੀਂ ਰਹਿੰਦੇ ਹੋ ਉੱਥੇ ਡੇਲੀ ਲਾਈਫ ਬਿਤਾਉਂਦੇ ਹੋ। ਐਂਡ ਉਸ ਤੋਂ ਬਾਅਦ ਜਿਹੜੀ ਨੋਵਾ ਸਕੋਸ਼ੀਆ ਇਟਸ ਨੋਟ ਲਾਈਕ ਸਿਟੀ ਲਾਈਫ, ਬਹੁਤ ਹੈਪਨਿੰਗ ਨਹੀਂ ਆ, ਬਹੁਤ ਸਾਰੇ ਇਵੈਂਟਸ ਨਹੀਂ ਆ, ਬਟ ਇਟਸ ਲਾਈਕ ਟਾਊਨ ਲਾਈਫ। ਸੋ ਅਗਰ ਤੁਹਾਨੂੰ ਪਸੰਦ ਆ ਬਈ ਥੋੜ੍ਹੀ ਜਿਹੀ ਸ਼ਾਂਤੀ ਵਾਲਾ ਮਾਹੌਲ, ਨਾ ਜ਼ਿਆਦਾ ਟਰੈਫਿਕ, ਨਾ ਜ਼ਿਆਦਾ ਲੋਕ, ਨਾ ਜ਼ਿਆਦਾ ਐਕਟੀਵਿਟੀਜ਼, ਸ਼ਾਂਤੀ ਨਾਲ ਆਪਣੀ ਜ਼ਿੰਦਗੀ ਬਿਤਾਉਣੀ ਹੈ ਨਾ, ਫਿਰ ਇਹ ਤੁਹਾਡੇ ਲਈ ਸ਼ਹਿਰ ਵਧੀਆ ਵਾ। ਤੁਸੀਂ ਸਵੇਰ ਸ਼ਾਮ ਨੂੰ ਆਪਣੀ ਵਾਕਸ ਕਰੋ ਵਗੈਰਾ ਨਾ, ਕੋਈ ਪਰੇਸ਼ਾਨ ਕਰਨ ਵਾਲਾ ਨਹੀਂ, ਠੀਕ ਹੈ ਜੀ, ਕੋਈ ਰੌਲਾ ਰੱਪਾ ਨਹੀਂ, ਗਲੀ ਮੁਹੱਲੇ ਦਾ ਕੁਛ ਨਹੀਂ। ਸੋ ਇੱਥੇ ਅਗਰ ਤੁਹਾਨੂੰ ਸ਼ਾਂਤੀ ਵਾਲੀ ਜਾਂ ਇੱਦਾਂ ਦੀ ਸਾਦਗੀ ਵਾਲੀ ਜ਼ਿੰਦਗੀ ਪਸੰਦ ਆ ਤਾਂ ਨੋਵਾ ਸਕੋਸ਼ੀਆ ਬੜੇ ਆਰਾਮ ਨਾਲ ਜਾਓ। ਬਟ ਅਗਰ ਤੁਹਾਨੂੰ ਚਾਹੀਦਾ ਵੀ ਮੈਨੂੰ ਲਾਈਫ ਦੇ ਵਿੱਚ ਗਰੋਥ ਚਾਹੀਦੀ ਆ, ਮੈਨੂੰ ਅੱਗੇ ਵਧਾਉਣ ਨੂੰ ਓਪਰਚੁਨਿਟੀਜ਼ ਚਾਹੀਦੀਆਂ ਨੇ, ਤਾਂ ਓਬਵੀਅਸਲੀ ਓਨਟਾਰੀਓ ਤੁਸੀਂ ਆਓਗੇ ਜਾਂ ਬ੍ਰਿਟਿਸ਼ ਕੋਲੰਬੀਆ ਤੁਸੀਂ ਜਾਓਗੇ ਜਾਂ ਫਿਰ ਕਿਊਬੈਕ ਤੁਸੀਂ ਜਾਓਗੇ, ਬਟ ਉਹਦੇ ਨਾਲ ਜਿਹੜੀ ਉੱਥੇ ਦੀ ਸਿਟੀ ਲਾਈਫ ਦੀ ਹਸਲ ਬਸਲ ਕੰਪੀਟੀਸ਼ਨ ਉਹ ਵੀ ਐਡ ਆਨ ਹੋ ਜਾਂਦਾ ਆ। ਸੋ ਇਟ ਇਜ਼ ਅਪ ਟੂ ਯੂ। ਮਤਲਬ ਮੈਨੂੰ ਅਗਰ ਕੋਈ ਕੁਛ ਕਹੇ, ਮੈਨੂੰ ਸਿਰਫ ਇਹੀ ਚੀਜ਼ ਚੁੱਭੇਗੀ ਉੱਥੇ ਦੀ ਨੋਵਾ ਸਕੋਸ਼ੀਆ ਦੀ ਹੋਏਗੀ ਕਿ ਇੱਥੇ ਟੈਕਸਿਸ ਬੇਸਿਕਲੀ ਇਨਕਮ ਟੈਕਸ ਐਂਡ ਸੇਲਸ ਟੈਕਸ ਆਰ ਟੂ ਮਚ ਲੁਕਿੰਗ ਐਟ ਦ ਪ੍ਰੋਵਿੰਸ, ਠੀਕ ਹੈ। ਮੈਨੂੰ ਲੱਗਦਾ ਕਿ ਇਹ ਬਹੁਤ ਜ਼ਿਆਦਾ ਇੰਨੇ ਜ਼ਿਆਦਾ ਨਹੀਂ ਹੋਣੇ ਚਾਹੀਦੇ ਨੋਵਾ ਸਕੋਸ਼ੀਆ ਪ੍ਰੋਵਿੰਸ ਨੂੰ ਦੇਖਣ 'ਤੇ, ਕਿ ਉੱਥੇ ਇੰਨੀ ਜ਼ਿਆਦਾ ਓਪਰਚੁਨਿਟੀਜ਼ ਵੀ ਨਹੀਂ ਆ, ਬਟ ਸਟਿਲ ਇੰਨੇ ਜ਼ਿਆਦਾ ਟੈਕਸਿਸ ਐਂਡ ਵਾਲਾ। ਸੋ ਅਗਰ ਇੱਕ ਵਾਰੀ ਤੁਸੀਂ ਵਧੀਆ ਜੋਬ ਸਿਕਿਉਰ ਕਰ ਲਓ ਦੈਨ ਤੁਹਾਡੀ ਲਾਈਫ ਬਹੁਤ ਕੈਮ ਹੋ ਸਕਦੀ ਹੈ ਨੋਵਾ ਸਕੋਸ਼ੀਆ 'ਚ। ਮੇਰਾ ਯਾਰ ਦੋਸਤ ਜਿਹੜਾ ਉੱਥੇ ਮੂਵ ਹੋਇਆ ਸੀ ਉਹ ਵੀ ਸੇਮ ਜੋਬ ਕਰਦਾ ਉੱਥੇ, ਐਂਡ ਉਹ ਵੀ ਸੇਮ ਸੈਲਰੀ ਅਰਨ ਕਰਦਾ, ਬਟ ਉਹਦੇ ਐਂਡ ਆਫ ਦਾ ਮੰਥ ਕਾਫੀ ਪੈਸੇ ਬਚ ਜਾਂਦੇ ਐਜ਼ ਕੰਪੇਅਰ ਟੂ ਮੀ ਜਿਹੜੇ ਕਿ ਇੱਥੇ GTA ਦੇ ਵਿੱਚ ਰਹਿੰਦਾ ਆ। ਸੋ ਯਾ ਇਟ ਜਸਟ ਅਬਾਊਟ ਫਾਈਂਡਿੰਗ ਏ ਰਾਈਟ ਜੋਬ ਓਪਰਚੁਨਿਟੀ। ਅਗਰ ਤੁਹਾਨੂੰ ਜੋਬ ਸਹੀ ਮਿਲ ਰਹੀ ਹੈ ਦੈਨ ਨੋਵਾ ਸਕੋਸ਼ੀਆ ਜਾ ਕੇ ਵਧੀਆ ਜ਼ਿੰਦਗੀ ਬਿਤਾ ਤੁਸੀਂ ਸਕਦੇ ਹੋ। ਇਟਸ ਜਸਟ ਡਿਪੈਂਡਸ ਔਨ ਯੋਰ ਪਰਸਨਲ ਚੋਇਸਿਸ, ਬਟ ਆਈ ਹੋਪ ਕਿ ਇਸ ਵੀਡੀਓ ਨੇ ਤੁਹਾਨੂੰ ਇਨਫ ਇਨਫੋਰਮੇਸ਼ਨ ਦੇ ਦਿੱਤੀ ਹੋਏਗੀ ਐਂਡ ਤੁਹਾਡੇ ਡਿਸੀਜਨ ਦੇ ਵਿੱਚ ਤੁਹਾਨੂੰ ਥੋੜ੍ਹੀ ਹੈਲਪ ਰਹੇਗੀ। ਸੋ ਕਰ ਦਿੰਦੇ ਵੀਡੀਓ ਇੱਥੇ ਐਂਡ। ਅਗਰ ਤੁਹਾਨੂੰ ਚੰਗੀ ਲੱਗੀ ਹੋਵੇ ਕਰ ਦਿਓ ਲਾਈਕ, ਸ਼ੇਅਰ, ਸਬਸਕ੍ਰਾਈਬ ਜਿਵੇਂ ਤੁਹਾਡਾ ਦਿਲ ਕਰੇ, ਐਂਡ ਮਿਲਦੇ ਆ ਫਿਰ ਆਪਾਂ ਅਗਲੀ ਕਿਸੇ ਵੀਡੀਓ ਦੇ ਵਿੱਚ। ਐਂਡ ਤਦ ਤੱਕ ਲਈ ਚੰਗਾ।